सब बोलेंगे हालेलुया। हालेलुया। आज हम एक बहुत महान हस्ती को याद कर रहे हैं और खुदावंद यीशु मसीह का दुनिया में आना ये एक बहुत बहुत बड़ी हमारे लिए बरकत है। और किताबे मुकद्दस के जो पढ़ने वाले हैं या उसके स्टूडेंट हैं बेसिकली वो ये जानते हैं कि जब यीशु मसीह दुनिया में पैदा हुए तो खुदा का कितना बड़ा मकसद निजात का जो पूरा हुआ। आमीन। जो क्रिसमस है या यीशु मसीह का दुनिया में आना है ये तो जस्ट शुरुआत है, ये तो किसी कहानी की पहली किस्त है, इंट्रोडक्शन के खुदा यीशु मसीह। थैंक यू ब्रदर, गॉड ब्लेस यू। तो इसलिए मेरे अजीजों हमें उस कहानी को समझने और जानने की बड़ी जरूरत है क्योंकि जानने के बगैर हम अमल नहीं कर सकते। जिन्हें जिक्र सानू ये पता ना लगे कि किसी गल का मकसद है कि असी उस गल की तह तक नहीं जा सकते। सारे लोग अपने पैगंबरां नू अपने नबियां नू प्यार करते हैं और करना चाहिए, ये ड्यू है। तद तो कोई किसी नू वड्डा मानता है अगर तुसी उन्हूं प्यार करते हो लेकिन उन्हूं सैलीब्रेट नहीं करते तो इहदा मतलब है कि तुसी उस गल नू पूरे तौर नाल नहीं जानते। लेकिन मेरे अजीजो अज इस लम्हे असी गौर करिए कि खुदावंद यीशु दे दुनिया च आउण दा मकसद की सी। चंद मिंटां च कि खुदावंद एक खास मकसद लेके दुनिया च पैदा होए, एक खास मकसद लेके आए ताकि वह इंसान बन के खुदा दा तकाजा जड़ा है उन्हूं पूरिया कर सकन। कि खुदा दी एक डिमांड है, खुदा दी की डिमांड है कि बगैर खून बहाए माफी नहीं, जिहड़ा ब्लड है ना ये चाहिए माफी ले। और एक जनरल प्रिंसिपल दुनिया दे विच कि जदों भी तुसी अपने मालिक नू खुश करना चाहते हो या उन्हों अपने वाल सैट करना चाहते हो तो तुहानू गुनाहों की माफी चाहिए तो तुहानू खून लैके आना पैंदा, ब्लड लैके आना पैंदा। पुराने अहद दे विच ये ब्लड बकरियां ते बछड़ियां दा सी, पेड़ां बकरियां दा सी ब्लड। तुसी इंज नहीं कह सकते कि मेरे को गलती होगी तो खुदा मैनू माफ कर, चलो माफ कीता पर बकरा कित्थे है, वह भी लैके आओ, वह तुहानू आण के काहे नू देना पएगा, वह ज़िबा करेगा, उहदा ब्लड कढ़ेगा, उहनू जलाएगा ते तुहाडे लई खता दी कुरबानी होएगी। जिहड़ी भी कुरबानी दी तुहानू लोड़ पै गई है तुहानू देनी पएगी। और ये एक लंबा अरसा ये चैप्टर चलदा रहा पर खुदा दे हमेशा तो एक गल इंतजाम च सी कि एक वक्त आएगा जो मैं इंसान नू इन्हां कुरबानियां जिहड़ियां बकरियां ते बछड़ियां दीआं कुरबानियां ने इन्हां तो आजाद कर लांगा। और ये खौफ नाल खुशी नाल भरे हुए मेरी इबादत कर सकनगे और खुदा ने साडी उस इबादत का बंदोबस्त किया। आमीन। जिहड़ी असीं हुण करदे पए हां। लेकिन जरा मैं थोड़ा जा पॉइंट यीशु मसीह की जिंदगी के बारे में तुम्हें दसना मांगना है वो या ओदा दुनिया च बादशाह बन के आना। वो सिर्फ एक खुदावंद ही नहीं पैदा होया या एक मुनजी ही पैदा नहीं होया या एक फिदियाकार ही नहीं पैदा होया या एक रास्तबाज ही नहीं पैदा होया, वो एक बादशाह भी पैदा होया। जो मजूसी लभदे फिरते सन वह यहूदियों का बादशाह लभदे फिरते सन, किवें पता लगा? उन्हें क्या सी इहदा एक सितारा वेख्या है, असीं सितारियां दा इल्म रखने हां ते सानूं पता है बादशाह पैदा होया दुनिया च। और वो बादशाह सानूं दसदा है कि उहदी रहनुमाई है, वो दसदा है कि असीं इस रीजन में आईए। और ये तो यहूदियां दी यहूदी कौम इत्थे आबाद है ते इहदा मतलब वो बादशाह फिर यहूदियां दा होएगा। लेकिन वो लभण दे लई उस वक्त दे बादशाह दे कोल चले गए जिहड़ा हेरोदीस सी, रोमी बादशाह सी, ओदी उत्थे सिर्फ हुकूमत सी, ओ उहनां लोकां दे उत्ते हुकूमत कर रहा सी जिवें इंडिया पाकिस्तान दे विच गोरियां ने 100 साल हुकूमत की थी, तकरीबन 100 साल उत्थे रहे। और ओ सारी सारे एरिया दे ते एशियन लोग फर्क सन पर हुकूमत उत्थे कोई होर कर रहा सी। एग्जैक्टली इंजी रोमन गवर्नमेंट सी, क्यों हुकूमत ते करदे पए सन पर लोग उत्थे यहूदी सन मैक्सिमम,
पर उन्होंने उनको पूछा मैं तू तो पढ़ना मांगना बाइबल मुकद्दस चो मैथ्यू चैप्टर 2 वर्स 1 तो पढ़ांगा दो आयतां सिर्फ पढ़ांगा मत्ती दी इंजील उदा सेकंड चैप्टर उदी पहली ते दूजी आयत असि पढ़ांगे लिखा है जब यीशु हेरोदीस बादशाह के जमाने में यहूदिया के कोई और मेरी पढ़ने तब तक दो आयत सिर्फ हेरोदेस राजा के दिनों में जब यहूदिया के बैतलहम में यीशु का जन्म हुआ तब पूर्व से कई ज्योतिषी यरूशलेम में आकर पूछने लगे यहूदिया का राजा जिसका जन्म हुआ है कहाँ है क्योंकि हमने पूर्व से उसका तारा देखा है और उसको झुककर प्रणाम करने आए हैं आमीन थैंक यू ब्रदर थैंक यू मेरे चीजों असि इतने सीख रहे हैं कि ए मजूसी जिन्हें हिसान ए एक बादशाह लबन डे सन जिहड़ा बादशाह पैदा होया बॉर्न किंग तुसी ए सोच सकते हो कि अगर कोई 40 साल दे बाद 50 साल दे बाद 60 साल दे बाद बादशाह बन जावे या 20 साल दे बाद बादशाह बन जावे तो ओ एक बादशाह वगरी नेचर रखदा है ओ बादशाह वांगू सोचण लग पैंदा है जिवें साउल बादशाह जदों बादशाह बनया ओनू मसा कीता गया ते सैमुअल ने कहा कि तू जदों रूल कुदस तेरे ते नाज़र होएगा ते बदल के होर ही बंदा बन जाएगा और खुदा ने उन्हें एक फर्क दिल दे दिता कि ओ इसराइलियां दा पहला बादशाह बन गया साउल बादशाह लेकिन तुसी इस बादशाह दे बारे सोचो जिहड़ा पैदा ही बादशाह होया बॉर्न किंग ਇਹਨੂੰ ਕਿਸੇ ਨੇ ਬਾਦਸ਼ਾਹ ਬਣਾਉਣਾ ਨਹੀਂ ਸੀ ਕਿ ਇਹ ਇਹਨੂੰ ਇਲੈਕਸ਼ਨ ਦੀ ਲੋੜ ਸੀ ਜਾਂ ਇਹਨੂੰ ਸਿਆਸਤ ਕਰਨ ਦੀ ਲੋੜ ਸੀ ਜਾਂ ਇਹਨੂੰ ਕਿਸੇ ਦੇ ਅਪਰੂਵਲ ਦੀ ਲੋੜ ਸੀ ਨੋ ਹੀ ਵਾਸ ਅ ਬੋਰਨ ਕਿੰਗ ਇਸੇ ਤੋਂ ਹੀ ਜਦੋਂ ਵੀ ਉਹਦਾ ਆਰਗੂਮੈਂਟ ਹੋਇਆ ਹੀ ਸਪੋਕ ਲਾਈਕ ਅ ਕਿੰਗ ਅਸੀਂ ਯਿਸੂ ਮਸੀਹ ਨੂੰ ਪਹਿਲੀ ਦਫਾ ਗੱਲ ਕਰਦੇ ਵੇਖਨੇ ਜਦੋਂ 12 ਸਾਲ ਦਾ ਸੀ ਉਹਦੇ ਮਾਂ ਪਿਓ ਨੇ ਕਿਹਾ ਮੈਂ ਮਰੀਮ ਕਸਮ ਮਰੀਮ ਨੇ ਕਿਹਾ ਮੈਂ ਤੇਰਾ ਪਿਓ ਕੋੜ ਦਿਆਂ ਮੈਂ ਤੈਨੂੰ ਲੱਭਦੇ ਫਿਰਦੇ ਸਾਂ ਉਹਨੂੰ ਕਿਹਾ ਕੀ ਗੱਲ ਤੁਹਾਨੂੰ ਨਹੀਂ ਸੀ ਪਤਾ ਕਿ ਮੈਨੂੰ ਆਪਣੇ ਬਾਪ ਦੇ ਘਰ ਵਿੱਚ ਹੋਣਾ ਜ਼ਰੂਰ ਸੀ ਔਰ ਇੰਗਲਿਸ਼ ਲਿਖਿਆ ਤੁਹਾਨੂੰ ਨਹੀਂ ਸੀ ਪਤਾ ਕਿ ਮੈਨੂੰ ਆਪਣੇ ਬਾਪ ਦਾ ਕੰਮ ਕਰਨਾ ਜ਼ਰੂਰੀ ਸੀ ਮੈਨੂੰ ਆਪਣੇ ਬਾਪ ਦੇ ਕੰਮ ਨੂੰ ਕਰਨਾ ਜ਼ਰੂਰੀ ਸੀ ਉਹਨੇ ਜਦੋਂ ਵੀ ਜਦੋਂ ਮੁਕੱਸਮ ਮਰੀਮ ਨੇ ਸੈਕਿੰਡ ਟਾਈਮ ਉਹਨੂੰ ਕਿਹਾ ਕਿ ਇਹਨਾਂ ਕੋਲ ਮੈਂ ਖਤਮ ਹੋ ਗਈ ਹੈ ਉਹਨੇ ਕੀ ਕਿਹਾ ਐ ਔਰਤ ਮੇਰਾ ਹਾਲੇ ਵਕਤ ਨਹੀਂ ਆਇਆ ਹੀ ਉਹਦਾ ਜਿਹੜਾ ਗੱਲ ਕਰਨ ਦਾ ਸਟਾਈਲ ਸੀ ਫਰੋਮ ਦ ਚਾਈਲਡਹੁੱਡ ਈਵਨ ਦੇਰ ਵਾਸ ਅਥਾਰਿਟੀ ਐਂਡ ਅ ਰੂਲਿੰਗ ਇਨ ਇਟ ਉਹਨੇ ਕਦੇ ਨਹੀਂ ਕਿਹਾ ਓ ਸੋਰੀ ਸੋਰੀ ਅੱਛਾ ਅੱਛਾ ਤੁਹਾਨੂੰ ਪਰੇਸ਼ਾਨੀ ਹੋਈ ਹੈ ਆਈ ਐਮ ਰੀਅਲੀ ਸੋਰੀ ਬਾਕੀ ਮੈਨੂੰ ਨਹੀਂ ਸੀ ਕਰਨਾ ਚਾਹੀਦਾ ਉਹ ਛਾਵੀ ਜਿਹਨਾਂ ਕੋਲ ਮੈਂ ਖਤਮ ਹੋ ਗਈ ਉਹ ਮੈਨੂੰ ਪਤਾ ਨਹੀਂ ਸੀ ਤੁਸੀਂ ਚੰਗਾ ਅੱਛਾ ਕੀਤਾ ਮੇਰੇ ਨੌਲੇਜ ਲੈ ਕੇ ਆਉਂਦਾ ਉਹਨੇ ਕਿਹਾ ਆਈ ਨਿਊ ਇਟ ਆਲਰੇਡੀ ਮੈਨੂੰ ਪਤਾ ਸੀ ਪਹਿਲਾਂ ਇੰਜੀ ਕਰਨਾ ਐਵਰੀ ਟਾਈਮ ਜਦੋਂ ਇੱਕ ਬੜਾਈ ਦਾ ਪੁੱਤਰ ਮਿਨਿਸਟਰੀ 'ਚ ਆਇਆ ਤਾਂ ਲੋਕਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਹੋਏ ਇਹ ਤਾਂ ਸਾਹਿਬੇ ਇਖਤਿਆਰ ਵਾਂਗੂ ਗੱਲਾਂ ਕਰਦਾ ਹੈ ਆਹ ਫਰੀਸੀ ਦੇ ਬਾਈਬਲਾਂ ਰੱਟ ਕੇ ਬੈਠੇ ਨੇ ਪਤਾ ਨਹੀਂ ਕੀ ਕਰਦੇ ਰਹਿੰਦੇ ਨੇ ਕੋਈ ਅਥਾਰਿਟੀ ਕੋਈ ਨਹੀਂ ਗੱਲ ਕਰਨ 'ਚ ਲੇਕਿਨ ਇਹਦੀ ਆਵਾਜ਼ 'ਚ ਤਾਂ ਬੜੀ ਅਥਾਰਿਟੀ ਹੈ ਇਹ ਤਾਂ ਹੁਕਮ ਦਿੰਦਾ ਤੇ ਬਿਮਾਰੀਆਂ ਵੀ ਇਹਦਾ ਹੁਕਮ ਮੰਨਦੀਆਂ ਨੇ ਇੰਨਾ ਇਸ ਕਦਰ ਖੁਦਾਵੰਦ ਯਿਸੂ ਮਸੀਹ ਇੱਕ ਗਰੀਬ ਇਲਾਕੇ ਦਾ ਬੰਦਾ ਫੇਮਸ ਹੋ ਗਿਆ ਕਿ ਗੈਰ ਕੌਮਾਂ ਦੇ ਲੋਕ ਮੁਤਾਸਰ ਹੋਣ ਲੱਗ ਪਏ ਇਹ ਕਿਹੜਾ ਹੈ ਗਲੀਲ ਦਾ ਬੰਦਾ ਗਰੀਬ ਜਿਹਾ ਆਦਮੀ ਗਰੀਬ ਮਛੇਰੇ ਦੇ ਨਾਲ ਤੁਰੇ ਫਿਰਦੇ ਨੇ ਇਹ ਕੌਣ ਬੰਦਾ ਆ ਕਿ ਬਦਰੂਆਂ ਵੀ ਇਹਦਾ ਹੁਕਮ ਮੰਨਦੀਆਂ ਨੇ ਹਰ ਤਰ੍ਹਾਂ ਦੀ ਬਿਮਾਰੀ ਲੋਕਾਂ ਚੋਂ ਚਲੀ ਜਾਂਦੀ ਬਿਕਾਜ਼ ਹੀ ਵਾਸ ਅ ਬੋਰਨ ਕਿੰਗ ਆਮੇਨ ਅੱਛਾ ਹੁਣ ਸੀ ਇਹ ਜਿਹੜਾ ਬੋਰਨ ਕਿੰਗ ਹੈ ਇਹ ਜਦੋਂ ਦੁਨੀਆ 'ਚ ਆਇਆ ਸਾਡੀ ਨਜਾਤ ਬਣੇ ਆਮੇਨ ਸਾਡਾ ਫਿਦੀਆ ਦੇ ਦਿੱਤਾ ਉਹਨੇ ਸਾਡੀ ਕੀਮਤ ਦੇ ਦਿੱਤੀ ਨੰਬਰ 1 ਤੇ ਉਹਨੇ ਸਾਨੂੰ ਗੁਨਾਹ ਦੀ ਕੈਦ 'ਚੋਂ ਰਿਹਾਈ ਦੇ ਦਿੱਤੀ ਉਹਨੇ ਜਿਹੜਾ ਸਾਡਾ ਜੁਰਮ ਸੀ ਉਹਨੂੰ ਪੇ ਕਰ ਦਿੱਤਾ ਨੰਬਰ 2 ਉਹਨੇ ਸਾਨੂੰ ਨਜਾਤ ਦੇ ਦਿੱਤੀ ਹੁਣ ਮੇਰੀ ਗੱਲ ਬੜੀ ਗੌਰ ਨਾਲ ਸੁਣਨੀ ਨੰਬਰ 1 ਤੇ ਉਹਨੇ ਫਿਦੀਆ ਦੇ ਦਿੱਤਾ ਯਾਨੀ ਕਿ ਉਹਨੇ ਸਾਡੀ ਕੀਮਤ ਅਦਾ ਕਰ ਦਿੱਤੀ ਕਿਉਂਕਿ ਜਦੋਂ ਕੋਈ ਜਾਨ ਗੁਨਾਹ ਕਰਦੀ ਹੈ ਤਾਂ ਉਹਦੀ ਸਜ਼ਾ ਮੌਤ ਹੈ ਉਹ ਅਬਲੀਸ ਉੱਤੇ ਕੰਟਰੋਲ ਕਰ ਲੈਂਦਾ ਖੁਦਾਵੰਦ ਯਿਸੂ ਮਸੀਹ ਨੇ ਸਾਨੂੰ ਅਬਲੀਸ ਦੇ ਤੋਂ ਛੁਡਾ ਲਿਆ ਨੰਬਰ 2 ਉਹਨੇ ਸਾਨੂੰ ਨਜਾਤ ਦਿੱਤੀ
ਕਿਤੇ ਤੋਂ ਗੁਨਾਹਾਂ ਤੋਂ ਰਾਈਟ ਜਿਹੜੀ ਸਾਡੀ ਪਿਛਲੇ ਗੁਨਾਹਾਂ ਦੀ ਕੀਮਤ ਸੀ ਉਹ ਉਹਦਾ ਫਿਦੀਆ ਪੇ ਕਰ ਗਿਆ ਤੇ ਜਿਹੜੇ ਸਾਡੇ ਆਉਣ ਵਾਲੇ ਸਾ ਗੁਨਾਹ ਕਰਨੇ ਸਨ ਉਦੋਂ ਤੋਂ ਉਹਨੇ ਸਾਨੂੰ ਨਜਾਤ ਦੇ ਦਿੱਤੀ ਰਾਈਟ ਉਹਦੇ ਤੋਂ ਸਾਨੂੰ ਨਜਾਤ ਦੇ ਦਿੱਤੀ ਔਰ ਜਦੋਂ ਉਹਨੇ ਸਾਨੂੰ ਨਜਾਤ ਦੇ ਦਿੱਤੀ ਤੇ ਉਹਨੇ ਕਿਹਾ ਮੈਂ ਇੱਕ ਤੀਜਾ ਕੰਮ ਤੁਹਾਡੇ ਲਈ ਕਰਾਂਗਾ ਮੈਂ ਤੁਹਾਨੂੰ ਗੁਨਾਹਾਂ ਤੇ ਫਤਿਹ ਵੀ ਦਾਂਗਾ ਜਿਹੜਾ ਗੁਨਾਹ ਚਾਹੋ ਛੱਡਣਾ ਛੱਡ ਦੋਗੇ ਜੇ ਸਾਰੇ ਗੁਨਾਹ ਛੱਡਣਾ ਚਾਹੋ ਛੱਡ ਦੋਗੇ ਸਭ ਬੋਲੋ ਹਾਲੇਲੂਇਆ ਉਹ ਸਿਰਫ ਸਲੀਬ ਤੇ ਨਹੀਂ ਮਰਿਆ ਕਿਉਂਕਿ ਉਹ ਅਬਦ ਤੱਕ ਜ਼ਿੰਦਾ ਹੈ ਔਰ ਜਿਹੜੇ ਉਹਦੇ ਤੇ ਇਮਾਨ ਲਿਆਉਂਦੇ ਨੇ ਉਹਨਾਂ ਨੂੰ ਉਹ ਪੂਰੀ ਪੂਰੀ ਨਿਜਾਤ ਦੇ ਸਕਦਾ ਹੈ ਪੂਰੀ ਪੂਰੀ ਨਿਜਾਤ ਪਾਣੀ ਦੇ ਬਪਤਿਸਮੇ ਵਾਲੇ ਦੇਣ ਨਹੀਂ ਮਿਲਦੀ ਪੂਰੀ ਪੂਰੀ ਨਿਜਾਤ ਮਿਲਦੀ ਹੈ ਜਾਨ ਦੇਣ ਤੱਕ ਵਫਾਦਾਰ ਰਹਿ ਫਿਰ ਤੈਨੂੰ ਜ਼ਿੰਦਗੀ ਦਾ ਤਾਜ ਮਿਲੇਗਾ ਇਹ ਜਿਹੜਾ ਜਾਨ ਦੇਣ ਤੱਕ ਦਾ ਸਫ਼ਰ ਹੈ ਸਾਨੂੰ ਯਿਸੂ ਮਸੀਹ ਦੀ ਲੋੜ ਹੈ ਪਰ ਉਹ ਬੌਨ ਕਿੰਗ ਹੈ ਜੇ ਤੁਸੀਂ ਉਹਨੂੰ ਆਪਣੇ ਘਰ ਸੱਦ ਲਓ ਔਰ ਤੁਸੀਂ ਉਹਨੂੰ ਕਿਸੇ ਨੀਵੀਂ ਕੁਰਸੀ ਤੇ ਬਿਠਾਉਣਾ ਚਾਹੋ ਗੱਲਬਾਤ ਚ ਨਹੀਂ ਆਉਂਦੀ ਆਮੇਨ ਕਿਉਂ ਕਿਉਂਕਿ ਉਹਦੇ ਫਰਿਸ਼ਤੇ ਪਹਿਲਾਂ ਹੀ ਮੌਜੂਦ ਨੇ ਉਹਨੂੰ ਪਤਾ ਹੈ ਕਿ ਇੱਥੇ ਸਾਡੇ ਮਾਲਕ ਨੂੰ ਕਿਹੜੀ ਸੀਟ ਮਿਲਣੀ ਹੈ ਉਹ ਨਹੀਂ ਆਉਂਦਾ ਠੀਕ ਹੈ ਘਮੰਡੀਆਂ ਦੇ ਕੋਲ ਉਹ ਨਹੀਂ ਜਾਂਦਾ ਨਾ ਝੂਠਿਆਂ ਨਾਲ ਰੱਖਦਾ ਯਾਰੀ ਰੀਅਲੀ ਹਾਂਜੀ ਇਹ ਖੁਦਾ ਦੀ ਨੇਚਰ ਤੁਸੀਂ ਕਿੰਨੇ ਮਰਜ਼ੀ ਹੁਸ਼ਿਆਰ ਬਣ ਜਾਓ ਮੈਂ ਕਿੰਨਾ ਮਰਜ਼ੀ ਹੁਸ਼ਿਆਰ ਬਣ ਜਾ ਘਮੰਡੀਆਂ ਕੋਲ ਉਹ ਨਹੀਂ ਜਾਂਦਾ ਨਾ ਝੂਠਿਆਂ ਨਾਲ ਰੱਖਦਾ ਯਾਰੀ ਇਹਦੇ ਅਸੂਲ ਨੇ ਉਹ ਕਦੇ ਆਪਣੇ ਅਸੂਲ ਨਹੀਂ ਤੋੜਦਾ ਕਿਉਂ ਕਿਉਂਕਿ ਉਹ ਖੁਦਾ ਹੈ ਉਹ ਕਿਹੜਾ ਖੁਦਾ ਜੇ ਆਪਣੇ ਕਦੋਂ ਨਹੀਂ ਤੋੜਨ ਲੱਗ ਪਏ ਫਿਰ ਤਾਂ ਬੰਦਾ ਹੀ ਹੋਇਆ ਨਾ ਮੇਰੇ ਅਜ਼ੀਜ਼ੋ ਮੈਂ ਤੁਹਾਨੂੰ ਕੁਛ ਗੱਲ ਦੱਸਣਾ ਮੰਗਦਾ ਉਹ ਇਹ ਆ ਜਿਹੜੀ ਖੁਦਾਵੰਦ ਦੀ ਅਸੀਂ ਇਬਾਦਤ ਕਰਦੇ ਹਾਂ ਗੋ ਉਹ ਸਾਡਾ ਮਦਦਗਾਰ ਹੈ ਗੋ ਸਾਡਾ ਬਾਪ ਹੈ ਗੋ ਸਾਡਾ ਫਿਦੀਆ ਦੇਣ ਵਾਲਾ ਹੈ ਗੋ ਸਾਨੂੰ ਨਜਾਤ ਦੇਣ ਵਾਲਾ ਹੈ ਗੋ ਸਾਨੂੰ ਰਸ ਵਾਸ ਕਰਾਉਣ ਵਾਲਾ ਹੈ ਪਰ ਉਹਦੇ ਅੰਦਰ ਜਿਹੜੀ ਨੇਚਰ ਬਾਦਸ਼ਾਹ ਦੀ ਉਹ ਕਦੀ ਖਤਮ ਨਹੀਂ ਹੋਈ ਆਮੇਨ ਕਦੀ ਉਹਦੀ ਇਸ ਨੇਚਰ ਨੂੰ ਚੈਲੰਜ ਨਾ ਕਰੋ ਜਦੋਂ ਤੁਸੀਂ ਉਹਦੀ ਇਸ ਨੇਚਰ ਨੂੰ ਚੈਲੰਜ ਕਰੋਗੇ ਤੁਸੀਂ ਯਿਸੂ ਨੂੰ ਗਵਾ ਪਵੋਗੇ ਭਾਵੇਂ ਤੁਸੀਂ ਫਿਰ ਜਿੰਨੇ ਮਰਜ਼ੀ ਟੱਗੇ ਵੱਛੇ ਦਾਇਕੀਆਂ ਕੁਰਬਾਨੀਆਂ ਤਪੱਸਿਆ ਜੋ ਪੈ ਮਰਜ਼ੀ ਕਰ ਲਓ ਭਾਵੇਂ ਮੇਰੇ ਕੋਲ ਆਪਣਾ ਘਰ ਖੋਲ ਕੇ ਰੱਖ ਲਓ ਭਾਵੇਂ ਸੋਫੇ ਸੁੱਟ ਤੋਂ ਬਾਅਦ ਜੇ ਉਹ ਤੁਹਾਡੇ ਦਿਲ ਦਾ ਬਾਦਸ਼ਾਹ ਨਹੀਂ ਝੂਠਿਆਂ ਨਾਲ ਨਾ ਰੱਖਦਾ ਯਾਰ ਘਮੰਡੀਆਂ ਕੋਲੋਂ ਨਹੀਂ ਇਸ ਤੋਂ ਜਦੋਂ ਘਰ ਖੋਲੋ ਦਿਲ ਵੀ ਖੋਲੋ ਜ਼ਿਹਨ ਵੀ ਖੋਲੋ ਸੋਚਾਂ ਵੀ ਖੋਲੋ ਆਮੇਨ ਕਿਉਂਕਿ ਬਾਦਸ਼ਾਹ ਆਉਣਗਾ ਹੈ ਦਾਊਦ ਜਾਣਦਾ ਸੀ ਉਹ ਬਾਦਸ਼ਾਹ ਸੀ ਉਹਨੂੰ ਪਤਾ ਸੀ ਬਾਦਸ਼ਾਹਾਂ ਦੇ ਨਖਰੇ ਕੀ ਹੁੰਦੇ ਨੇ ਉਹਨੇ ਕਿਹਾ ਰੱਬ ਖੁਦਾਵੰਦ ਬਾਦਸ਼ਾਹ ਹੈ ਉਹ ਜਲਾਲ ਦਾ ਬਾਦਸ਼ਾਹ ਹੈ ਸਿਰ ਉੱਚੇ ਕਰੋ ਦਰਵਾਜ਼ੋ ਉੱਚੇ ਹੋਵੋ ਦਰੋ ਮੈਨੂੰ ਪਤਾ ਹੈ ਉੱਚੇ ਦਰਵਾਜ਼ੇ ਕੀ ਹੁੰਦੇ ਨੇ ਕਿਉਂਕਿ ਮੈਂ ਪੇਂਡੂ ਹਾਂ ਤੇ ਜਦੋਂ ਬਿਸ਼ਪ ਸਾਹਿਬ ਸਾਡੇ ਪਿੰਡ ਆਉਂਦੇ ਸੀ ਤੇ ਅਸੀਂ ਕੇਲੇ ਦਾ ਦਰਵਾਜ਼ਾ ਵੇਖਦੇ ਸਾਂ ਬਣਦਾ ਉੱਚੀਆਂ ਉੱਚੀਆਂ ਬਾਂਸ ਦੀਆਂ ਸੀੜੀਆਂ ਗੱਡ ਕੇ ਤੇ ਉਹਦੇ ਦੁਆਲੇ ਕੇਲੇ ਦਾ ਕੇਲੇ ਵੜੇ ਜਾਂਦੇ ਸਨ ਤੇ ਫੁੱਲ ਲਾਏ ਜਾਂਦੇ ਸਨ ਉਹ ਇੱਕ ਆਰਟੀਫਿਸ਼ਲ ਦਰਵਾਜ਼ਾ ਹੁੰਦਾ ਸੀ ਥੋੜੇ ਘੰਟਿਆਂ ਲਈ ਹਰੇ ਪੱਤੇ ਲਾ ਕੇ ਤੇ ਉਹਦੇ ਲਾਗੇ ਚੂਨਾ ਖਿਲਾਰਿਆ ਜਾਂਦਾ ਸੀ ਤੇ ਉਹ ਬਿਸ਼ਪ ਸਾਹਿਬ ਦੀ ਸ਼ਾਨ ਦੇ ਲਈ ਹੁੰਦਾ ਸੀ ਕਿ ਉਸ ਦਰਵਾਜ਼ੇ 'ਚੋਂ ਦੀ ਬਿਸ਼ਪ ਸਾਹਿਬ ਗੁਜ਼ਰਨਗੇ ਤੇ ਜਦੋਂ ਵੀ ਯਿਸੂ ਨਾਲ ਤੁਸੀਂ ਗੱਲ ਕਰੋ ਤੇ ਆਪਣੇ ਸੋਚਣ ਦੇ ਦਰਵਾਜ਼ੇ ਉੱਚੇ ਕਰੋ ਆਮੇਨ ਤੁਸੀਂ ਆਪਣੇ ਘਰ ਦਾ ਦਰਵਾਜ਼ਾ ਕਿਵੇਂ ਉੱਚਾ ਕਰ ਸਕਦੇ ਮੈਂ ਇਹਨੂੰ ਕਿਵੇਂ ਉੱਚਾ ਕਰਾਂ ਇਹਨੇ ਤਾਂ ਪੈਸੇ ਭੁੱਜ ਨਹੀਂ ਕਿ ਮੈਂ ਵੱਡਾ ਕਰ ਲਵਾਂ ਤੋੜ ਕੇ ਨਵਾਂ ਲਿਆਵਾਂ ਨਹੀਂ ਪਰ ਖੁਦਾ ਮੇਰੇ ਦਿਲ ਨੂੰ ਜਾਣਦਾ ਹੈ ਕਿ ਮੇਰੇ ਦਿਲ ਦਾ ਦਰਵਾਜ਼ਾ ਉੱਚਾ ਹੋਇਆ ਕਿ ਨਹੀਂ ਹੋਇਆ ਇਸ ਤੋਂ ਇਹ ਜਿਹੜਾ ਬਾਦਸ਼ਾਹ ਆ ਇਹਨੂੰ ਸਦਾ ਬਾਦਸ਼ਾਹ ਬਣਾ ਕੇ ਰੱਖੋ ਔਰ ਇਹ ਕਿੰਜ ਰੂਲ ਕਰਦਾ ਇੰਜ ਵੀ ਰੂਲ ਕਰਦਾ ਹੈ ਕਿ ਇਹਦੀ ਇੱਕ ਵੱਡੀ ਸਾਰੀ ਤਸਵੀਰ ਬਣਵਾ ਇੱਥੇ ਲਾ ਦਿੱਤੀ ਜਾਵੇ ਇਹ ਰੂਲ ਇੰਜ ਵੀ ਕਰ ਸਕਦਾ ਹੈ ਕਿ ਲਿਖਿਆ ਜਾਏ ਜੀਸਸ ਇਜ਼ ਦੀ ਹੈਡ ਆਫ ਦਿਸ ਹਾਊਸ ਸਾਇਲੈਂਟ ਲਿਸਨਰ ਆਫ ਐਵਰੀ ਕਨਵਰਸੇਸ਼ਨ ਉਹਦੇ ਨਾਲ ਕੀ ਹੋਏਗਾ ਉਹਦੇ ਨਾਲ ਆਉਣ ਵਾਲਾ ਬੰਦਾ ਕਹੇਗਾ ਪਾਸਟਰ ਐਰਿਕ ਤੇ ਬੜਾ ਪਹੁੰਚਿਆ ਹੋਇਆ ਬੰਦਾ ਹੈ ਵੇਖੋ ਜੀ ਯਿਸੂ ਇਹਨਾਂ ਦੇ ਘਰ ਦਾ ਹੈਡ ਜੋ ਤੇ ਹਰ ਗੁਫ਼ਤਗੂ ਵੀ ਸੁਣਦਾ ਜੇ
ਇਹਦਾ ਮਤਲਬ ਇਹ ਬੜੇ ਰੂਹਾਨੀ ਹੋਣਗੇ। ਗੈਸ ਗੈਸ ਬਿਲਕੁਲ ਇੰਜੀ ਹੋਣਾ ਚਾਹੀਦਾ, ਖੁਦਾ ਕਰੇ ਇੰਜੀ ਹੋਵੇ, ਆਮੇਨ। ਲੇਕਿਨ ਜਦੋਂ ਤੁਸੀਂ ਯਿਸੂ ਮਸੀਹ ਨੂੰ ਆਪਣੇ ਦਿਲ ਦਾ ਬਾਦਸ਼ਾਹ ਬਣਾਓ, ਫਿਰ ਪਤਾ ਲੱਗੇਗਾ ਜਦੋਂ ਤੁਸੀਂ ਮਾਰਕੀਟ 'ਚ ਜਾਓਗੇ, ਜਦੋਂ ਤੁਸੀਂ ਦੁਕਾਨ 'ਤੇ ਜਾਓਗੇ, ਜਦੋਂ ਤੁਸੀਂ ਕਾਰੋਬਾਰ ਕਰੋਗੇ, ਜਦੋਂ ਤੁਸੀਂ ਗੁਫ਼ਤਗੂ ਕਰੋਗੇ, ਠੀਕ ਹੈ ਜੀ, ਉੱਥੋਂ ਪਤਾ ਲੱਗੇਗਾ ਕਿ ਤੁਹਾਡੇ ਨਾਲ ਮਜਬੂਰੀ ਕੀ ਹੈ। ਅਮਰੀਕਾ ਦੇ ਆਜ਼ਾਦ ਮੁਲਕ ਹੈ, ਤੁਸੀਂ ਕਿਤਨੀ ਗੱਲਾਂ ਕਰਦੇ ਹੋ, ਕਦੀ ਕਹਿੰਦੇ ਹੋ ਆਹ ਨਹੀਂ ਖਾਣਾ, ਕਦੀ ਕਹਿੰਦੇ ਹੋ ਇਹ ਨਹੀਂ ਪੀਣਾ, ਕਦੀ ਕਹਿੰਦੇ ਹੋ ਆਹ ਨਹੀਂ ਪਾਉਣਾ। ਇਹ ਕੌਣ ਤੁਸੀਂ ਲੋਕ? ਅਸੀਂ ਯਿਸੂ ਦੇ ਲੋਕ ਹਾਂ, ਕਿਉਂਕਿ ਉਹ ਸਾਡਾ ਬਾਦਸ਼ਾਹ, ਉਹ ਸਾਨੂੰ ਪਾਉਣਾ ਦੱਸਦਾ, ਉਹ ਸਾਨੂੰ ਖਾਣਾ ਦੱਸਦਾ, ਉਹ ਸਾਨੂੰ ਪੀਣਾ ਦੱਸਦਾ। ਕਿਉਂ? ਉਹ ਬਾਦਸ਼ਾਹ। ਤੇ ਬਾਦਸ਼ਾਹ ਤੁਹਾਡੀ ਤਸਵੀਰ ਆਪਣੇ ਘਰ 'ਚ ਲਾ ਛੱਡੋ, ਏਡਾ ਹੁਣ ਨਾ ਚੁੱਕੀ ਫਿਰਨ ਦੀ ਲੋੜ ਕੀ ਹੈ ਗੱਡੀਆਂ ਦੇ ਵਿੱਚ? ਸਾਡੇ ਬਾਦਸ਼ਾਹ ਦੇ ਕਮਰੇ 'ਚ ਬੈਠੇ ਹੁੰਦੇ ਨੇ, ਕਮਰਾ ਉਹਨਾਂ ਨੂੰ ਦੇ ਦੀਦਾ, ਇਹ ਤੁਹਾਡਾ ਹੈ, ਪੂਰਾ ਮੰਦਿਰ ਤੁਹਾਡਾ ਹੈ, ਪੂਰਾ ਗਿਰਜਾ ਤੁਹਾਡਾ ਹੈ। ਕ੍ਰਿਸ਼ਨਾ ਦੇ ਪੂਰੇ ਪੂਰੇ ਗਿਰਜੇ ਦੇ ਛੜੇ ਨੇ, ਪਰ ਜਦੋਂ ਜੁੱਤੀਆਂ ਪਾਉਂਦੇ ਨੇ ਰੱਬ ਨੂੰ ਅੰਦਰ ਛੱਡ ਆਉਂਦੇ ਨੇ, ਅਕਸਰ ਦਫ਼ਾ ਆਪਣੇ ਘਰ 'ਚ ਖੁਦਾ ਦੇ ਬਗੈਰ ਹੀ ਜਾਂਦੇ ਨੇ। ਤੁਸੀਂ ਕਿਹੜਾ ਬਾਦਸ਼ਾਹ ਜਿਹੜਾ ਨਾਲ ਨਾਲ ਲਈ ਫਿਰਦੇ ਹੋ? ਉਹ ਹੀ ਸੱਚਾ ਬਾਦਸ਼ਾਹ ਜਿਹੜਾ ਨਾਲ ਫਿਰਦਾ, ਜਿਹੜਾ ਨਾਲ ਨਹੀਂ ਫਿਰਦਾ ਉਹ ਬਾਦਸ਼ਾਹ ਨਹੀਂ, ਉਹ ਐਵੇਂ ਵਿਖਾਵਾ। ਇਸ ਤੋਂ ਅਗਰ ਤੁਸੀਂ ਉਹਨੂੰ ਆਪਣੇ ਦਿਲ ਦਾ ਬਾਦਸ਼ਾਹ ਬਣਾ ਲਓ ਅੱਜ, ਪਰ ਕਹੋ ਖੁਦਾਵੰਦ ਹੈ ਤਾਂ ਮੈਂ ਗਰੀਬ ਹਾਂ, ਮੈਂ ਤੇਰੇ ਦੇ ਬਾਦਸ਼ਾਹ ਨੂੰ ਹੋਸਟ ਤਾਂ ਨਹੀਂ ਕਰਦਾ, ਪਰ ਮੈਨੂੰ ਨਹੀਂ ਪਤਾ। ਫਿਰ ਉਹ ਤੁਹਾਨੂੰ ਦੱਸੇਗਾ ਤੂੰ ਕਿੰਨਾ ਵੀ ਗਰੀਬ ਹੈ, ਤੇਰਾ ਦਿਲ ਚਰਨੀ ਨਾਲੋਂ ਬਿਹਤਰ, ਤੇਰਾ ਦਿਲ ਚਰਨੀ ਨਾਲੋਂ ਬਿਹਤਰ। ਚਰਨੀ ਕੀ ਹੁੰਦੀ? ਪਰ ਖੁਰਲੀ, ਖੁਰਲੀ ਕੀ ਹੁੰਦੀ? ਜਿਸ ਡੰਗਰ ਪੱਠੇ ਖਾਂਦੇ ਨੇ, ਆਮੇਨ। ਔਰ ਕਈਆਂ ਦੀ ਖੁਰਲੀ ਵਿੱਚ ਲੂਣ ਦਾ ਢੇਲਾ ਵੀ ਪਿਆ ਹੁੰਦਾ ਸੀ। ਹਾਂਜੀ, ਯਿਸੂ ਮਸੀਹ ਜਦੋਂ ਪੈਦਾ ਹੋਏ, ਕਲਾਮ ਕਹਿੰਦਾ ਅਗਰਚੀ ਉਹ ਦੌਲਤਮੰਦ ਸੀ ਪਰ ਸਾਡੇ ਲਈ ਗਰੀਬ ਬਣ ਗਿਆ, ਤਾਂ ਜੋ ਦੁਨੀਆਂ ਦਾ ਕੋਈ ਗਰੀਬ ਆਦਮੀ ਇਹ ਨਾ ਕਵੇ ਯਿਸੂ ਮੇਰਾ ਪ੍ਰਾਹੁਣਾ ਨਹੀਂ ਬਣ ਸਕਦਾ। ਉਹ ਯਿਸੂ ਕਿਹਾ ਮੈਂ ਸਾਰਾ ਕੁਝ ਗੁਜ਼ਰ ਕੇ ਗਿਆ, ਜਿਵੇਂ ਮੈਂ ਨਹੀਂ, ਮੈਂ ਕਦੀ ਕਹਿੰਦਾ ਹੁੰਦਾ ਕਿ ਮੈਂ ਅਮਰੀਕਾ ਬੈਠਾ, ਪਰ ਮੈਨੂੰ ਮੈਂ ਉਹ ਖੁਸ਼ਕਿਸਮਤ ਹਾਂ ਜਿਹਨੇ ਹਰ ਤਰ੍ਹਾਂ ਦਾ ਵਕਤ, ਮੈਂ ਦੱਸਣਾ ਨਹੀਂ ਚਾਹੁੰਦਾ ਕਿ ਹਰ ਤਰ੍ਹਾਂ ਦਾ ਵਕਤ ਵੇਖਿਆ। ਹਾਂਜੀ, ਅਗਰ ਕੋਈ ਕਹੇ ਕਿ ਮੈਂ ਗੁੜ ਨਾਲ ਰੋਟੀ ਖਾਧੀ, ਮੈਂ ਕਹਿੰਦਾ ਮੈਂ ਵੀ ਖਾਧੀ ਹੈ। ਅਗਰ ਕੋਈ ਕਹੇ ਮੈਂ ਤਾਂ ਗੰਢੇ ਨਾਲ ਰੋਟੀ ਖਾਧੀ ਹੈ, ਮੈਂ ਕਹਿੰਦਾ ਮੈਂ ਵੀ ਖਾਧੀ ਹੈ। ਅਗਰ ਕੋਈ ਕਹੇ ਕਿ ਤੰਦੂਰ ਨਾਲ ਰੋਟੀ, ਤੰਦੂਰ ਦੀ ਸੁੱਕੀ ਰੋਟੀ ਉਹ ਜੀ ਖਾਧੀ ਪਾਣੀ ਨਾਲ, ਮੈਂ ਕਹਿੰਦਾ ਉਹ ਵੀ ਮੈਂ ਖਾਧੀ ਹੈ। ਕਿਉਂ? ਕਿਉਂਕਿ ਮੈਂ ਸਾਰੇ ਵਕਤ 'ਚੋਂ ਗੁਜ਼ਰ ਕੇ ਆਇਆ, ਖੁਦਾ ਨੇ ਮੈਂ ਜਿੱਥੇ ਖੜਿਆ ਕੀਤਾ। ਯਿਸੂ ਵੀ ਇਸ ਤੋਂ ਹਰ ਵਕਤ 'ਚੋਂ ਨਹੀਂ ਗੁਜ਼ਰ ਕੇ ਆਇਆ, ਗਰੀਬ ਤੋਂ ਗਰੀਬ ਵੀ ਕਹਿ ਨਹੀਂ ਸਕਦਾ ਖੁਦਾ ਮੈਂ ਤੈਨੂੰ ਦਾਵਤ 'ਤੇ ਦਿੰਦਾ ਪਰ ਮੈਂ ਬੜਾ ਗਰੀਬ ਹਾਂ, ਮੇਰੇ ਕੋਲ ਤੈਨੂੰ ਦੇਣ ਲਈ ਕੋਈ ਨਹੀਂ। ਖੁਦਾ ਕਹੇਗਾ ਜ਼ਰਾ ਪੁੱਤਰ ਅੰਜੀਲ ਖੋਲੋ, ਤੇ ਮੈਂ ਇੱਕ ਬੀਬੀ ਦੇ ਹਦੀਏ ਦੀ ਤਾਰੀਫ ਕੀਤੀ ਸੀ ਜਿਹਦੀ ਕਿਸੇ ਨੇ ਵੀ ਨਹੀਂ ਤਾਰੀਫ ਕੀਤੀ, ਜਿਹਨੂੰ ਸਿਰਫ ਮੈਂ ਵੇਖਿਆ ਸੀ ਤੇ ਕਿਹਾ ਸੀ ਇਸ ਬੇਵਾ ਨੇ ਸਭ ਤੋਂ ਬਹੁਤਾ ਦਿੱਤਾ, ਕਿੰਨਾ? ਦੋ ਦਮੜੀਆਂ। ਉਹ ਕਿਸੇ ਦੀ ਨਜ਼ਰ 'ਚ ਕੋਈ ਵਕਤ ਨਹੀਂ ਸੀ ਰੱਖਦੀ, ਯਿਸੂ ਨੇ ਕਿਹਾ ਇਹਨੇ ਸਭ ਤੋਂ ਬਹੁਤਾ ਦਿੱਤਾ। ਕਿਉਂ? ਕਿਸੇ ਨੇ ਵੀ ਆਪਣਾ ਪਰਸ ਨਹੀਂ ਉਲਟਿਆ ਇਸ ਬੀਬੀ ਦੇ ਸਵਾ, ਉਦੋਂ ਤਾਂ ਮੇਕਅਪ ਦਾ ਸਮਾਨ ਵੀ ਨਹੀਂ ਹੋਣਾ, ਤੁਸੀਂ ਪੂਰੇ ਪਰਸ ਉਲਟਾ ਦਿੱਤਾ। ਹਾਂਜੀ, ਯਿਸੂ ਨੇ ਕਿਹਾ ਕੋਈ ਵੀ ਨਹੀਂ ਜਿਹਨੇ ਆਪਣਾ ਪਰਸ ਉਲਟਿਆ ਹੋਏ ਸਿਵਾਏ ਇਹਦੇ, ਇਹਨੇ ਤਾਂ ਸਾਰੀ ਰੋਜ਼ ਹੀ ਪਾ ਛੱਡੀ। ਦੋ ਆਮੇਨ। ਇਸ ਤੋਂ ਕਦੀ ਆਪਣੀ ਗੁਰਬਤ ਦਾ ਮਜ਼ਾਕ ਨਾ ਉਡਾਓ, ਕਦੀ ਆਪਣੇ ਛੋਟੇ ਘਰ ਦਾ ਮਜ਼ਾਕ ਨਾ ਉਡਾਓ। ਬਾਦਸ਼ਾਹਾਂ ਦਾ ਬਾਦਸ਼ਾਹ ਤੁਹਾਡੇ ਮਨ ਵਿੱਚ ਵੱਸਦਾ ਹੈ, ਆਮੇਨ। ਉਹਨੂੰ ਵਸਾਈ ਰੱਖੋ, ਕਦੀ ਇਹ ਨਾ ਟੁਰ ਜਾਏ, ਕਿਤੇ ਇਹ ਨਾ ਰੁੱਸ ਜਾਏ। ਦੁਨੀਆਂ ਰੁੱਸਦੀ ਤਾਂ ਪਈ ਰੁੱਸ ਜਾਏ, ਦੁਨੀਆਂ ਤੁਹਾਨੂੰ ਦਿੱਤਾ ਕੀ ਤਾਂ ਬਹੁਤ, ਦੁਨੀਆਂ ਨੇ ਕੀ ਦੇਣਾ? ਕਈਆਂ ਨੇ ਯਿਸੂ ਗਵਾਏ ਨੇ ਦੁਨੀਆਂ ਦੇ ਚੱਕਰ 'ਚ, ਆਮੇਨ। ਪਰ ਤੁਸੀਂ ਨੇ ਗਵਾਏ, ਕਿਉਂਕਿ ਯਿਸੂ ਗਵਾਉਣ ਵਾਲੀ ਚੀਜ਼ ਨਹੀਂ ਹੈ, ਆਮੇਨ। ਬਹੁਤ ਸਸਤਾ ਹੋ ਕੇ ਸਾਨੂੰ ਮਿਲ ਗਿਆ। ਬਸ ਇਸ ਖਜ਼ਾਨੇ ਨੂੰ ਦਿਲ 'ਚ ਵਸਾਈ ਰੱਖਿਓ, ਇਹਨੂੰ ਚਰਨੀ ਤੋਂ ਅੱਗੇ ਲੈ ਚੱਲੀਏ, ਤੁਸੀਂ ਵੇਖੋਗੇ ਤੁਹਾਨੂੰ ਕਿਵੇਂ ਸਰਫਰਾਜ਼ ਕਰਦਾ, ਵੇਖਿਓ ਤੁਹਾਡੀ ਕਿਸ ਤਰ੍ਹਾਂ ਬੱਲੇ ਬੱਲੇ ਬਣਾਉਂਦਾ, ਤੁਹਾਨੂੰ ਕਦੀ ਸ਼ਰਮਿੰਦਗੀ ਨਹੀਂ ਹੋਏਗੀ। ਕਲਾਮ 'ਚ ਲਿਖਿਆ ਹੈ ਮੇਰੇ ਲੋਕ ਕਦੀ ਸ਼ਰਮਿੰਦਾ ਨਹੀਂ ਹੋਣਗੇ, ਆਮੇਨ। ਇਹ ਛੋਟੀ ਗੱਲ, ਇਹ ਛੋਟੀ ਗੱਲ ਤੁਹਾਨੂੰ ਕਈ ਦਫ਼ਾ, ਮੈਨੂੰ ਪਤਾ ਹੈ ਮੈਂ ਅੱਛਾ ਇੱਕ ਸਟੂਡੈਂਟ ਸਾਂ, ਅਤੇ ਲੇਕਿਨ ਮੈਨੂੰ ਵੀ ਸ਼ਰਮਿੰਦਗੀ ਦਾ ਡਰ ਹੁੰਦਾ ਸੀ ਕਿ ਜੇ ਉਹ ਸਵਾਲ ਆ ਗਏ ਜਿਹੜੇ ਮੈਨੂੰ ਨਾ ਹੁੰਦੇ ਹੋਏ ਫਿਰ ਕੀ ਬਣੇਗਾ। ਮੈਨੂੰ ਯਾਦ ਮੇਰਾ ਇੰਗਲਿਸ਼ ਦਾ ਟੀਚਰ
मेरा सिस्टर फौजिया का इंग्लिश टीचर सेम सी पर साल से निकलने बहुत साल बाद आई तो लेकिन सर था नहीं उनका नाम तो मैं याद है कि मैं जो सू इंग्लिश पढ़ाते ग्रामर पढ़ाते सर तो मैं मैं सिर्फ उदों क्वेश्चन पूछते सन जो मेरी क्लास में नहीं सौदा हों पर शर्मिंदगी का डर मैं उदों भी होंगे कि जे ऐसा ही कोई सेंटेंस पूछ रहा जब मैं ट्रांसलेशन ना आई ऐसा ही कोई एक्टिव पैसे पूछ रहा जब मैं पैसे पैसे मेरे को ना बनया ऐसा ही कोई डायरेक्ट इनडायरेक्ट आ गया जब मेरे को ना बनया नरेशन चेंज ना हुई मैं की बनेगा गो के खुदा का शुक्र है उदो गलबात बनी रही पर शर्मिंदगी का खौफ सी बहुत दफा जिंदगी एक सॉफ्ट कॉर्नर जो मैं दस रहा बड़ी मेरी जिंदगी बड़े हार्ड कॉर्नर भी जिथे मैं शर्मिंदगी का खौफ से पर जो मैं बाइबल की एक तहकीक की ए आयत पढ़ी मेरे लोग कभी शर्मिंदे नहीं होना उन्होंने किसी भी मोड़ जाके शर्मिंदा नहीं होना पाएगा सब बोलो हालेलुया केड़ा प्यो है जरा अपने पुत कह सके पुत मेरी वजह तो तू शर्मिंदा नहीं होएगा केड़ी मां जी अपने पुत कह सकती है तू पुत मेरी वजह तो शर्मिंदा नहीं होएगा वह अपनी जायदाद दे सकते हैं अपनी गड्डियां दे सकते हैं अपने ट्रक दे सकते हैं अपने बंगले दे सकते हैं शर्मिंदगी नहीं लै सकते जदों शर्मिंदगी का काम करेंगे शर्मिंदा ही होना पड़ेगा बल्कि पूरी नस्ल शर्मिंदा होएगी बल्कि मां प्यो भी शर्मिंदा होंगे कि असं इन्हों के प्यो इन्हे पुत ने एक ही है जरा सा शर्मिंदगी तो आता है वह मालिक है और उन्हें पहला ही वादा दे दिता जे मेरे ना टुरे चलोगे ना कभी शर्मिंदे ही नहीं होवोगे कभी शर्मिंदे नहीं होवोगे ऐसा खुदा कितों लगेगा जेड़ा नंबर वन ते फिदिया भी दवे नंबर दो ते गुनाहों तो निजात भी दवे ते नंबर तीन ते रास्तबाज भी बना दे अमाल वाला नहीं ईमान वाला यीशु तू मेरे नाल चल ते मैं बदी तो बचिया रहांगा तदे मूसा ने कहा खुदावंद अगर तू साडे नाल इथों अगे ना टुरे सानू ना लैके जा सानू तेरी लोड़ है इतों अगे तेरे बगैर नहीं जाना और जो इंसान बन के आया तो उन्हें क्या मेरे नाम का तर्जमा है खुदा साढ़े नाल हम दुनिया का कोई बंदा कहे पता नहीं खुदा किवें मनेगा पता नहीं खुदा की चाहिए हाँ जी बिल्कुल वाकई नहीं पता क्यों खुदा बड़ा जेंटल हो गया सिर्फ अज मैं खुदा ने सवेरे कलाम दिता सी खुदा ने मैनू उठाया खुदा ने मैनू कलाम दिता कि मेरे लोगों को दस मैं बादशाह ही रखना मैंने सिर्फ खुदावन खुदावन ने कहा कि नहीं रुकान मैं बादशाह ही कर दे फिर वेखन दुनिया च इस जमीन से मैं की देना सौ गुणा तो आने वाले जहानत हमेशा की जिंदगी आमीन और उस दानिश बख्शदा आइए अपने सिरों में चुका लिया और मेरे यीशु को तुसी जरा अपने मन च आने दो और मैं चाहना सारी अखा बंद रहें और तुसी खुदावंद नूं फील करो।